ਕੰਨ 'ਚ ਮੈਂ ਕਹਿਣੀਆਂ। ਏਦਾਂ ਕਿਸੇ ਨੇ ਸਿਖਾਉਣਾ ਨਾ ਹੀ ਕਿਸੇ ਨੇ ਪੜਾਉਣਾ ਤੈਨੂੰ, ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ। ਏਦਾਂ ਕਿਸੇ ਨੇ ਸਿਖਾਉਣਾ ਨਾ ਹੀ ਕਿਸੇ ਨੇ ਪੜਾਉਣਾ ਤੈਨੂੰ, ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ। ਕਿੰਨੇ ਕਿਹਾ ਇਹਨਾਂ ਕਿਤੇ ਮੈਨੂੰ ਵੀ ਨਹੀਂ ਪਤਾ, ਇੰਨੇ ਕਿਹਾ ਫਿਕਰ ਕੋਈ ਕਰੀ ਨਾ ਰਤਾ। ਜਦੋਂ ਜਾਏਂਗੇ ਤੇ ਜਾਈ ਮਰਸੀਡੀ ਚੜ ਕੇ, ਜਦੋਂ ਆਏਂਗੇ ਤੇ ਆਈ ਤੂੰ ਲਿਫਾਫੇ ਭਰ ਕੇ।